असि मंग करते जिन्हें कितने परिवार का मैंबर है भावे सजा दियो मौत भी सजा दियो जे तुसीं नहीं दे सकते साडे हवाले करो असीं इहनूं देंगे साडी इही मंग है मेरे हसबेंड है मैं उन्हें अपने हत्थी सजा देंगी जिन्हें इस फुल नाल जुलम किया है कोई वजह सांदे लगता नहीं कोई वजह है नहीं सी पता नहीं कोई कलेश नहीं सी कोई कुछ नहीं सी करो चंगे भले गए कोई इदा की गल नहीं सी पता नहीं इन्होंने दिमाग च की आया की नहीं आया ये रब जाने तो वह जान बस उन्होंने मारन का हले मैंने कुछ नहीं दसिया सन तो इन्ना कहते बाईपास तो मेरे को बच्चा गुम हो गया मेरे को बाईपास तो बच्चा गुम हो गया बस उन्होंने सानू घरों जो लैके जिन्होंने मदद इन्होंने मगर जो जिदा भी गया जिदा भी इन्होंने नाल लिया उन्होंने सानू दसिया नहीं सी बच्चा मेरे नाल है असं इन्होंने फोन कर करके कह रहे थे भी सहजू गुआच गया असं लभ रहे हैं पुलिस साढ़े नाल है इन्होंने तो भी सानू नहीं दसिया भी बच्चा मेरे नाल है सवेरे 6 बजे तक 6:30 बजे तक बच्चा इन्होंने नाल सी सानू तो भी नहीं शक होया घर भी आ गए उस तो बाद आराम ना साढ़े ना लभन भी लग गए फिर उस तो बाद गैप हो गए जो बच्चा जी डेथ हो जाती भैन है छोटी हाँ असि दोवें भैन एक घर च असि करांगे साडा बच्चा उन्होंने तो किया क्यों किया पुछो उन्होंने क्यों किया कला कला मुंडा सी बंदा मन मन के लिया है 8 साल का बच्चा साडा मामला जी बिल्कुल मेरे गुआंढ है मेरा नाम रजिंदर सिंह भाटिया सबका काउंटर 15 साल तो जी उसे काउंटर ये बिल्कुल मेरे गुआंढ चार्ज घर 5 घर छड के घर है जी यहाँ पाया इन उतों लै गया मोटरसाइकिल से अगे के मगर मगर उस बच्चा सैकल से इन्हें इतों जाके लाल क्वार्टर तो फाटक पार करके धुरी लैन आए रामगढ़िया स्कूल वो बच्चे का सैकल खड़ा किया गुरुद्वारा रामगढ़िया फाटक पार करके उत्थे लिजा के सैकल खड़ा करता उस बाद बच्चे मोटरसाइकिल से लै गया तो 9:30 बजे जो परिवार ने देखा बच्चा नहीं लभ रहा ज इधर उधर देखा भी पता किया उस बाद ताए को भी फोन किया गया कि भाई वो बच्चा नहीं लभ रहा कितने है वो कहता जी पता नहीं मैं तो अंबरसर आया अंबरसर ही कहता रहा ताया ताया भी लगता ये सगा बच्चे का मासड़ भी लगता इको घर दोनों भैन ने सारी दिहाड़ी सारी रात लभ लभ के थक गए असी तो दसिया नहीं ये ताए ना जिनी कु गल आंढ गुआंढ महल से किसी ना दी रही फोन पर तो ताया यही कहता रहा मैं अमृतसर हाँ मैं अमृतसर वो सवेरे जदों जाके 7:30-8 बजे घर आया ताया तो फिर इन्होंने पूछया तो उन्हें एक बारी भी नहीं दसिया भी ये बच्चा मेरे नाल सी इतने जाके मेरे को नहर च डिगता ज मैं डेगता ज इन्हें कोई नहीं दसा ताए वो तो जो असी उस हिसाब न महल चो कैमरिया जो देखे एक जगह तो कैमरिया जो नज़र आया ये नाल दूजी जगह गए लैणो पार जो रामगढ़िया गुरुद्वारे उसे भी कैमरे के ताया नज़र आया नाल उदू बाद फिर जो पूछा गया तो नहीं जी मेरे नाल मैं अमृतसर चला जी मैं इतों फ्रूट लैके दे जो ताया कहना असी तो ताए दियाँ गल्ला महल वाले चो की कोई रंजी सी या किस तरह मतलब जो बच्चा लैके गया कोई एक रुपये की कोई एक पैसे की कोई रंजिश नहीं थी ताए की परिवार कट्ठा रहा एको घर च रेंदे थी तो कोई रोला नहीं ये तबला बच्चा बच्चे को तबला सिखाया कीर्तन सिखाया ये ताए ने सारा कुछ सिखाया कितनी उम्र थी बच्चे की बच्चे की सिर्फ 7 साल मेरे बच्चे के नाल साइकिल चलाते नहीं मार के नहीं इन्हें नहर धक्का दे बच्चा पढ़ता सीगा कि क्लास पढ़ता सीगा बच्चा ये ताए वालों 100% वो आप मान गया भी मैं नहर धक्का बच्चा पढ़ता सीगा जी ये बच्चा है जी ਕਿਹੜੀ ਕਲਾਸ ਚ ਪੜਦਾ 7 ਸਾਲ ਦਾ ਜੀ ਛੋਟੀ ਕਲਾਸ ਚ ਪੜਦਾ ਪਹਿਲੀ ਕਲਾਸ ਇਹ ਕਿੰਨੀ ਤਰੀਕ ਨੂੰ ਬੱਚੇ ਨੂੰ ਕਿਹੜੀ ਤਰੀਕ ਨੂੰ ਲੈ ਕੇ ਗਏ ਸੀ ਇਹ 18 ਤਰੀਕ ਨੂੰ ਲੈ ਕੇ ਗਏ ਰਾਤ ਨੂੰ 9:30 ਵਜੇ 8:30 ਵਜੇ ਸਰ ਕਦੋਂ ਕਬੂਲ ਕਰਦੇ ਕਿ ਉਹਨਾਂ ਵੱਲੋਂ ਜਿਹੜਾ ਕਤਲ ਹੋਇਆ ਜਦੋਂ ਉਹਨਾਂ ਸਕੋਲਰ ਥੋੜੀਆਂ ਥੋੜੀਆਂ ਜਿਵੇਂ ਉਹ
ਆਂਦੀਆਂ ਰਹੀਆਂ ਫੂਡ ਰੈਸਟੋਰੈਂਟ ਲੋਕੇਸ਼ਨ ਜਿਹੜੀ ਲੋਕੇਸ਼ਨ ਜਦੋਂ ਉਹਦੀ ਉੱਥੇ ਦੀ ਆਈ ਨਾ ਉਨੀ ਦੇਰ ਨਹੀਂ ਇਹਨੇ ਦੱਸਿਆ ਜਿੰਨੀ ਦੇਰ ਲੋਕੇਸ਼ਨ ਉੱਥੇ ਦੀ ਆਈ ਨਹੀਂ ਉਹ ਆਪਣੀ ਪਟਾਣਾ ਸਾਹਿਬ ਦੀ ਪਟਾਣਾ ਸਾਹਿਬ ਦੀ ਨਹੀਂ ਆਈ ਜਦੋਂ ਉਨੀ ਦੇਰ ਤਾਂ ਇਹਨੇ ਨਹੀਂ ਦੱਸਿਆ ਉਦੋਂ ਉਨੀ ਦੇਰ ਤਾਂ ਇਹਨੇ ਜਲੰਧਰ ਬਾਈਪਾਸ ਪਿੰਡ ਦੀ ਆਈ ਬੋਲ ਦੀ ਆਈ ਰਣਜੀਤ ਦਾ ਕੋਈ ਖਾਸ ਕਾਰਨ ਨਹੀਂ ਜੀ ਲੱਗਿਆ ਕਿਉਂਕਿ ਪਰਿਵਾਰ 'ਚ ਇਕੱਠੇ ਰਹਿੰਦੇ ਸੀ ਇੱਕੋ ਰੋਟੀ ਪਈ ਸੀ ਸਾਰਾ ਉਹਨਾਂ ਦੇ ਬੱਚੇ ਹੈਗੇ ਆ ਤਾਏ ਜਿਹੜੇ ਹੈਗੇ ਮੁੰਡੇ ਇੱਥੇ ਜਿਸ ਤਰ੍ਹਾਂ ਦੋ ਪਰਿਵਾਰਾਂ ਦਾ ਜਿਹੜਾ ਵਿੱਚ ਇੱਕੋ ਘਰ ਦੇ ਵਿੱਚ ਦੋ ਪਰਿਵਾਰਾਂ ਦੇ ਵਿੱਚ ਇਸ ਟਾਈਮ 'ਤੇ ਥੋੜ੍ਹਾ ਜਿਹਾ ਇਹਦੇ ਵਿੱਚ ਇਸ ਟਾਈਮ 'ਤੇ ਜਿਹੜਾ ਦਰਾਰ ਪੈ ਗਈ ਆ ਕਿਤੇ ਨਾ ਕਿਤੇ ਨਹੀਂ ਕੋਈ ਲੜਾਈ ਝਗੜਾ ਨਹੀਂ ਰਹਿੰਦਾ ਪਰ ਹੁਣ ਅਸੀਂ ਜਦੋਂ ਥੋੜ੍ਹੀ ਦੇਰ ਪਹਿਲਾਂ ਇੱਥੇ ਆ ਹੋਸਪਿਟਲ ਆਉਣ ਤੋਂ ਪਹਿਲਾਂ ਜਦੋਂ ਮਾਂ ਨੂੰ ਪਤਾ ਲੱਗਾ ਵੀ ਤਾਏ ਨੇ ਛੱਡਤਾ ਹੁਣ ਰੋਲਾ ਪਾਉਂਦੀ ਪਈ ਹੈ ਇਹ ਕਹਿੰਦੇ ਮੈਂ ਤਾਇਆ ਕਹਿੰਦੇ ਮੈਂ ਮਾਰ ਦੇਣਾ ਬੱਚੇ ਨੂੰ ਮਾਰ ਦੇਣਾ ਇਹਨੇ ਆਪਣੀ ਠੰਡ ਪੂਰੀ ਕਰ ਇਹ ਹੁਣ ਮਾਂ ਦੇ ਬਿਆਨ ਉੱਤੇ ਮਹੱਲੇ 'ਚੋਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕਾਰਵਾਈ ਦੀ ਮੰਗ ਕਰਦੇ ਮਹੱਲੇ ਨਿਵਾਸੀ ਆਏ ਨੇ ਤੁਸੀਂ ਆਏ ਹੋ ਔਰ ਪਰਿਵਾਰਿਕ ਮੈਂਬਰ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਬੱਚਾ ਸਾਡਾ ਹੀ ਹੈ ਜੀ ਤੁਹਾਡਾ ਹੀ ਹੈ ਇੱਦਾਂ ਦੀ ਤਾਂ ਕਹਿੰਦੇ ਸਾਰੀ ਉਮਰ ਇਹਨੂੰ ਛੱਡਿਆ ਨਾ ਜਾਵੇ ਇਹਨੂੰ ਤਾਂ ਫਾਂਸੀ ਵੀ ਥੋੜ੍ਹੀ ਇਹਦੇ ਇੱਦਾਂ ਦੇ ਬੰਦੇ ਲਈ ਤਾਂ ਫਾਂਸੀ ਵੀ ਠੀਕ ਇੱਦਾਂ ਦੇ ਬੰਦੇ ਲਈ ਫਾਂਸੀ ਵੀ ਥੋੜ੍ਹੀ ਹੈ ਜੇਲ੍ਹ ਨੂੰ ਤਾਂ ਛੱਡੋ ਮੇਰਾ ਨਾਮ ਗੁਰਪ੍ਰੀਤ ਸਿੰਘ ਮੈਂ ਅਬਦੁੱਲਾ ਵਰਵਸਤੀ ਲਾਲ ਕੁਆਟਰ ਦਾ ਰਹਿਣ ਵਾਲਾ ਜੀ ਮੇਰੇ ਪਿਤਾ ਜੋ ਕਿ ਉਹਨਾਂ ਦੇ ਮਾਸੜ ਜੀ ਵੀ ਲੱਗਦੇ ਨੇ ਅਤੇ ਉਹਨਾਂ ਦੇ ਤਾਇਆ ਜੀ ਵੀ ਲੱਗਦੇ ਨੇ ਦੋਵਲ ਰਿਸ਼ਤੇਦਾਰੀ ਪੈਂਦੀ ਹੈ ਜੀ ਅਤੇ ਬੱਚੇ ਅਸੀਂ ਪਰਿਵਾਰ ਦੇ ਵਿੱਚ ਇਕੱਠੇ ਰਹਿੰਦੇ ਹਾਂ ਸਾਰੇ ਇੱਕੋ ਸਾਡੀ ਜੁਆਇੰਟ ਫੈਮਿਲੀ ਹੈ ਜੀ ਅਸੀਂ ਤਿੰਨ ਭੈਣ ਭਰਾ ਜੀ ਅਤੇ ਮੇਰੇ ਚਾਚਾ ਜੀ ਦੇ ਵੀ ਤਿੰਨ ਭੈਣ ਭਰਾ ਤਿੰਨ ਬੱਚੇ ਨੇ ਜੀ ਅਤੇ ਉਹਨਾਂ ਦਾ ਸਭ ਤੋਂ ਛੋਟਾ ਬੇਟਾ ਸੀ ਜੋ ਕਿ ਅਸੀਂ ਪਰਿਵਾਰ ਦੇ ਵਿੱਚ ਬਾਏ ਬਰਥ ਹੀ ਸਾਰੇ ਇਕੱਠੇ ਰਹਿ ਰਹੇ ਹਾਂ ਅਤੇ ਬਹੁਤ ਪਿਆਰ ਨਾਲ ਅਸੀਂ ਰਹਿੰਦੇ ਸੀ ਇੱਕ ਦੂਜੇ ਨਾਲ ਪਰ ਉਹਨਾਂ ਦਾ ਮੈਂਟਲੀ ਅਪਸੈਟ ਹੋਣ ਥੋੜ੍ਹੇ ਹੈਗੇ ਨੇ ਮੇਰੇ ਫਾਦਰ ਸਾਹਿਬ ਅਤੇ ਉਹ ਉਹਨੂੰ ਨਾਲ ਲੈ ਕੇ ਵਰਗਲਾ ਕੇ ਉਹਨੂੰ ਪਤਾ ਨਹੀਂ ਉਹਦੇ ਨਾਲ ਕੀ ਕਰਕੇ ਧੱਕੇ ਨਾਲ ਬੱਚਾ ਹੈਗਾ ਜੀ 7 ਸਾਲ ਦਾ ਬੱਚਾ ਜੀ ਪੜ੍ਹਦਾ ਬੱਚਾ ਸੀਗਾ ਜੀ ਲਾਲਚ ਦੇ ਕੇ ਲੈ ਕੇ ਗਿਆ ਜੀ ਕੋਈ ਸਰ ਲਾਲਚ ਦੇ ਕੇ ਨਹੀਂ ਨਾਲ ਉਹਨੂੰ ਬਹੁਤ ਪਿਆਰ ਕਰਦੇ ਸਰ ਉਹਨੂੰ ਹਰੇਕ ਕੋਈ ਵੀ ਚੀਜ਼ ਖਾਣੀ ਪੀਣੀ ਹੈ ਨਾਲ ਅਸੀਂ ਇਕੱਠੇ ਰਹਿ ਕੇ ਰਹਿੰਦੇ ਹਾਂ ਸਾਰੇ ਪਿਆਰ ਨਾਲ ਪਤਾ ਨਹੀਂ ਇੱਕਦਮ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਆਇਆ ਜੀ ਉਹਨਾਂ ਨੇ ਜੋ ਇੰਨੀ ਘਿਨੌਣੀ ਹਰਕਤ ਕੀਤੀ ਹੈ ਅਤੇ ਅਸੀਂ ਇਹੀ ਕਾਰਵਾਈ ਕਰਦੇ ਇਹੀ ਮੰਗ ਕਰਦੇ ਹਾਂ ਕਿ ਜੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਅਤੇ ਇਹ ਜਿਹਨੇ ਵੀ ਇਹ ਗਲ ਕੰਮ ਕੀਤਾ ਮੇਰੇ ਚਾਹੇ ਉਹ ਮੇਰੇ ਪਿਓ ਹੀ ਆ ਉਹ 'ਤੇ ਸਖ਼ਤ ਤੋਂ ਸਖ਼ਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਪਤਾ ਲੱਗਿਆ ਸੀਗਾ ਫਾਦਰ ਵੱਲੋਂ ਕਿਉਂ ਕੀਤਾ ਗਿਆ ਔਰ ਕਿਉਂ ਪੁਲਿਸ ਨੂੰ ਵੀ ਗੁੰਮਰਾਹ ਕੀਤਾ ਪਰਿਵਾਰ ਨੂੰ ਵੀ ਗੁੰਮਰਾਹ ਕੀਤਾ ਸਰ ਉਹਨਾਂ ਨੇ 3 ਦਿਨ ਤੋਂ ਸਾਰੇ ਪਰਿਵਾਰ ਨੂੰ ਅਤੇ ਪੁਲਿਸ ਨੂੰ ਵੀ ਗੁੰਮਰਾਹ ਕਰੀ ਰੱਖਿਆ ਕਿ ਮੈਨੂੰ ਨਹੀਂ ਪਤਾ ਅਣਜਾਣ ਮੰਨ ਕੇ ਬਟ ਉਹਨਾਂ ਵੱਲੋਂ ਹੀ ਸਾਰਾ ਕੁਝ ਕੀਤਾ ਗਿਆ ਅਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਮਤਲਬ ਇਹਦੇ 'ਤੇ ਜੁਆਇੰਟ ਫੈਮਿਲੀ ਸੀ ਆਪਣੀ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਕੋਈ ਸਰ ਲੜਾਈ ਝਗੜਾ ਨਹੀਂ ਆਮ ਘਰਾਂ ਦੇ ਵਿੱਚ ਜੋ ਨੋਰਮਲ ਥੋੜ੍ਹੀਆਂ ਬਹੁਤੀਆਂ ਗੱਲਾਂ ਹੁੰਦੀਆਂ ਨੇ ਪਰ ਕੋਈ ਖਾਸ ਲੜਾਈ ਝਗੜਾ ਨਹੀਂ ਹੈ ਬੱਚੇ ਨਾਲ ਇੰਨਾ ਪਿਆਰ ਹੁੰਦਾ ਬੱਚੇ ਨਾਲ ਸਭ ਤੋਂ ਮਤਲਬ ਐਡਾ ਵੱਡਾ ਸਟੈਪ ਲੈ ਲਿਆ ਜਿਹੜਾ ਸਰ ਪਤਾ ਨਹੀਂ ਉਹਨਾਂ ਦੀ ਕੀ ਮਨਸ਼ਾ ਸੀ ਕੀ ਉਹਨਾਂ ਦੇ ਦਿਲ ਦੇ ਵਿੱਚ ਸੀ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਸੀਗਾ ਪਹਿਲਾਂ ਵੀ ਕੋਈ ਦਿਮਾਗ ਵਿੱਚ ਕੋਈ ਗੱਲ ਤਾਂ ਘਰ ਦੇ ਵਿੱਚ ਚੱਲੀ ਸੀਗੀ ਕਿ ਮੈਂ ਬੱਚੇ ਨੂੰ ਮਾਰ ਸਾਰੇ ਇਹ ਮੈਂਟਲੀ ਅਪਸੈਟ ਥੋੜ੍ਹਾ ਜਿਹਾ ਇਹਨਾਂ ਦਾ ਆਪਰੇਸ਼ਨ ਹੋਇਆ ਸੀਗਾ ਇਹ ਮੈਂਟਲ ਤੌਰ 'ਤੇ ਥੋੜ੍ਹੇ ਜਿਹੇ ਠੀਕ ਨਹੀਂ ਰਹਿੰਦੇ ਇਹ ਮਤਲਬ ਜੋ ਵੀ ਆਉਂਦਾ ਘਰ ਦੇ ਵਿੱਚ ਥੋੜ੍ਹਾ ਬਹੁਤਾ ਕਲੇਸ਼ ਪਾਈ ਰੱਖਦੇ ਸੀਗੇ ਜੀ ਜਿਸ ਤਰ੍ਹਾਂ ਹੁਣ ਘਰ ਦਾ ਮਾਹੌਲ ਤੁਹਾਡਾ ਹੋ ਗਿਆ ਕਿਸ ਹਿਸਾਬ ਨਾਲ ਸਰ ਬਹੁਤ ਜ਼ਿਆਦਾ ਪਰੇਸ਼ਾਨ ਨੇ ਸਾਰੇ ਦੇ ਸਾਰੀ ਦੁਨੀਆ ਉਜਾੜ ਕੇ ਰੱਖਤੀ ਸਰ ਇੱਕ ਮਤਲਬ ਇੱਕ ਇਹਨਾਂ ਦੀ ਘਿਨੌਣੀ ਹਰਕਤ ਨੇ ਸਾਰੀ ਦੀ ਸਾਰੀ ਦੁਨੀਆ ਉਜਾੜ ਕੇ ਰੱਖਤੀ ਸਰ ਆਪਸੀ ਜਿਹੜਾ ਪਿਆਰ ਸੀਗਾ ਸਰ ਅਸੀਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਮੂੰਹ ਦਿਖਾਉਣ ਦੇ ਲਾਇਕ ਵੀ ਨਹੀਂ ਰਹੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰ ਬੱਚਾ ਬਹੁਤ ਜ਼ਿਆਦਾ ਸਾਡੇ ਨਾਲ ਪਿਆਰ ਸੀਗਾ ਸਾਰਿਆਂ ਨਾਲ ਅਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਸੌਖੀ ਘੜੀ ਦੇ ਵਿੱਚ ਸਾਰੇ ਅਸੀਂ ਨਾਲ ਆ ਜੀ ਇਕੱਠੇ ਹਾਂ ਪਰ ਉਹ ਜੋ ਜਿਹਨੇ ਘਿਨੌਣੀ ਹਰਕਤ ਕੀਤੀ ਆ ਉਹ 'ਤੇ ਸਖ਼ਤ ਤੋਂ ਸਖ਼ਤ ਕਾਰਵਾਈ ਹੋਣੀ ਚਾਹੀਦੀ ਸਰ ਜਿੱਦਾਂ ਦਾ ਉਹਨਾਂ ਨੇ ਕੀਤਾ ਜੀ ਉਵੇਂ ਦਾ ਉਹਦੇ ਨਾਲ ਹੋਣਾ ਚਾਹੀਦਾ ਜੀ ਜਿਵੇਂ ਜੀ ਬੱਚਾ ਜਿਵੇਂ ਜੀ ਉਹਨੇ ਬੱਚੇ ਨੂੰ ਧੱਕਾ ਦਿੱਤਾ ਗਿਆ ਜਾਂ ਉਹਨੇ ਮਾਰਿਆ ਜਿਵੇਂ ਵੀ ਮਾਰਿਆ ਉਹਨੂੰ ਉਸੇ ਤਰ੍ਹਾਂ ਦੀ ਕਾਰਵਾਈ ਨਹਿਰ ਦੇ ਵਿੱਚ ਧੱਕਾ ਦੇ ਕੇ